ਸੰਤਾਲੀ 'ਚ, ਸੰਤਾਲੀ 'ਚ ਮੇਰੀ ਉਮਰ ਮੈਂ ਮੇਰਾ ਜਨਮ 35 ਦਾ, ਅਤੇ 47 'ਚ ਮੈਂ ਖਿਓਲੀ ਪੜ੍ਹਦਾ ਸੀ ਉਰਦੂ 'ਚ, ਇੱਥੋਂ ਪਿੰਡ ਤੁਰ ਕੇ ਜਾਂਦੇ ਸੀ, ਮੈਂ ਅਤੇ ਬਹਾਦਰ ਦੋ ਜਾਂਦੇ ਸੀਗੇ ਪੜ੍ਹਦੇ ਸੀ, ਹੋਰ ਬੰਦਾ ਕੋਈ ਪਿੰਡ 'ਚੋਂ ਨਹੀਂ ਜਾਂਦਾ, ਦੋ ਹੀ ਮੁੰਡੇ ਜਾਂਦੇ ਸੀ ਪਿੰਡ 'ਚ ਪੜ੍ਹਨ, ਖਿਓਲੀ ਸਕੂਲ ਸੀਗਾ, ਮਾਸਟਰ ਸੀਗਾ ਮੌਲੀ ਮੁਸਲਮਾਨ ਸੀਗਾ ਸੀ ਮੁੰਡਾ ਜਿਹਾ ਹੀ, ਅਤੇ ਮਾਸਟਰ ਨਹੀਂ ਆ ਸੀ ਉਹਦੇ ਮੁਨਸ਼ੀ ਜਿਹਾ ਸੀ ਉਹਨੂੰ, ਮੁਨਸ਼ੀ ਕਹਿੰਦੇ ਸੀ, ਹਾਂ ਮੁਨਸ਼ੀ ਜਿਹਾ ਸੀ ਉਹਨੂੰ, ਮੁਨਸ਼ੀ ਜੀ ਆ ਮਾਸ ਸੀਗੇ, ਅਤੇ ਉਹ ਬੜਾ ਸਿਆਣਾ ਬੰਦਾ, ਬੜਾ ਪੂਰਾ ਨਾਂ ਲੈ ਦਿੰਦਾ ਸੀਗਾ, ਜਿਵੇਂ ਮੇਰਾ ਨਾਂ ਰਣਜੀਤ ਸਿੰਘ ਸੀਗਾ, ਅਤੇ ਜਿਹੜਾ ਤੁਹਾਡਾ ਬਹਾਦਰ ਸੀਗਾ ਪਟਵਾਰੀ ਬਣ ਕੇ, ਉਹ ਬਹਾਦਰ ਸੀਗਾ, ਬਹਾਦਰ ਸਿੰਘ ਆਖੋ ਅਤੇ ਰਣਜੀਤ ਸਿੰਘ ਆਖੋ, ਆਪ ਵੀ ਸਿੰਘ ਆ ਕੇ ਬੁਲਾਉਂਦਾ ਸੀਗਾ, ਅਤੇ ਜਿਹੜੇ ਬਾਕੀ ਹਰਿਆਣੇ ਦੇ ਮੁੰਡੇ ਬਹੁਤ ਜਾਂਦੇ, ਪਹਿਲੇ ਪਿੰਡ ਤਾਂ ਕੋਈ ਨਹੀਂ ਜਾਂਦਾ ਸੀਗਾ ਖਿਓਲੀ ਪੜ੍ਹਨ, ਅਤੇ ਉਹ ਉੱਥੇ ਮੁੰਡੇ ਨਾਂ ਜਦੋਂ ਨਿੱਕਾ ਨਾਂ ਲੈ ਲੈਂਦੇ, ਮੁੰਡੇ ਕੋਈ ਲੈ ਲੈਂਦੇ ਨਾ ਖਿਓਲ ਦੇ, ਚਾਹੇ ਹਰਿਆਣੇ ਦੇ ਬਾਹਲੇ ਸੀਗੇ, ਨਿੱਕਾ ਨਾਂ ਲੈ ਲੈਂਦੇ ਤਾਂ ਆਮ ਜਿਹੜਾ ਆਪਾਂ ਘਰਾਂ 'ਚ ਆਮ ਤੌਰ 'ਤੇ ਬੋਲ ਦਿੰਦੇ, ਉਹਦੇ ਹੁੰਡਾ ਦਾ ਕੰਨ ਫੜਾ ਹੁੰਦਾ ਸੀਗਾ, ਅੱਛਾ, ਅਤੇ ਨਹੀਂ ਇਹਦਾ ਪੂਰਾ ਨਾਂ ਲਓ, ਨਾਂ ਪੂਰਾ ਲੈ ਦਿੰਦਾ ਸੀਗਾ ਸਾਨੂੰ, ਜਦੋਂ ਉਹ ਤੁਰਦੇ ਉਹ ਤਾਂ ਇੱਥੇ ਸਾਨੂੰ ਸਾਰੇ ਟਿੱਬੇ ਹੀ ਟਿੱਬੇ ਸੀਗੇ, ਜੋ ਜਾਂਦੇ ਸੀ ਨਹਿਰ ਨੂੰ ਅਸੀਂ ਪੱਖੇ ਵਾਲ ਨੂੰ ਜਾਂਦੇ ਸੀਗੇ, ਹਾਂਜੀ, ਟਿੱਬੇ ਹੀ ਸੀਗੇ, ਅਤੇ ਉੱਥੇ ਤਾਂ ਸਕੂਲ 'ਚੋਂ ਨਿਕਲਦੇ ਨਾ ਅਤੇ ਉਹਦਾ ਨਲਕੇ ਦਾ ਪਾਣੀ ਪੀ ਕੇ ਤੁਰੋ, ਉਹ ਮੁਨਸ਼ੀ ਜਿਹਾ ਸੀ ਨਲਕੇ ਦਾ ਪਾਣੀ ਪੀ ਕੇ, ਜਿਹੜਾ ਨਾ ਪਾਣੀ ਪੀਂਦਾ ਸੀ ਉਹ ਸ਼ਿਕਾਇਤ ਹੋ ਜਾਂਦੀ ਸੀਗੀ, ਅਤੇ ਨਹਿਰ 'ਤੇ ਆ ਜਾਂਦੇ, 6 ਮਹੀਨੇ ਵਗਦੀ ਸੀਗੀ, ਹਾਂਜੀ, ਨਹਿਰ 'ਤੇ ਆ ਜਾਂਦੇ, ਨਹਿਰ 'ਤੇ ਪਹਿਲੇ ਪਾਸਿਓ ਪਾਣੀ ਪੀਓ, ਪਹਿਲੇ ਪਾਸੇ ਨਿੱਕਾ ਨਿੱਕਾ ਪਾਣੀ ਸੀ ਦਰਵਾਜ਼ਿਆਂ ਦਾ, ਉਰਲੇ ਪਾਸੇ ਡੂੰਘਾ ਸੀ ਪਾਣੀ, ਜਿਹੜਾ ਉਰਲੇ ਪਾਸੇ ਪਾਣੀ ਪੀ ਲੈਂਦਾ ਸੀ ਨਹਿਰ ਲੰਘ ਕੇ, ਅਤੇ ਉਹਨੂੰ ਵੀ ਆਖਦਾ ਸੀ ਉਹਦੀ ਸ਼ਿਕਾਇਤ ਹੋ ਜਾਂਦੀ ਸੀ ਵੀ ਉਹ ਡੂੰਘੇ ਪਾਣੀ ਨਾ ਪੀਓ, ਬੜਾ ਸਿਆਣਾ ਸੀਗਾ ਮੁਨਸ਼ੀ ਜੀ, ਬੜੀ ਵਧੀਆ ਗੱਲ ਹੈ, ਬਹੁਤ ਸਿਆਣਾ ਸੀਗਾ, ਕਿਸੇ ਬੰਦੇ ਦੀ ਕਿਸੇ ਮੌਤ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ ਕਿਸੇ ਦੀ ਆਵੇ ਦੀ, ਜਿਵੇਂ ਆਪਣਾ ਮੁਸਲਮਾਨ ਅਤੇ ਸਿੱਖ ਲੜਦੇ ਸੀ ਨਾ, ਜਾਂ ਆਪਣੇ ਹਿੰਦੂ ਲੜਦੇ ਸੀਗੇ, ਇੰਨਾ ਆਪਣੇ ਆਪਣੇ ਪਿੰਡਾਂ 'ਚ ਇੱਥੇ ਲੜਾਈ ਕੋਈ ਨਹੀਂ ਹੋਈ ਸੀਗੀ, ਮਤਲਬ ਭਾਈਚਾਰਾ ਪੂਰਾ ਬਣਿਆ ਹੋਇਆ ਸੀ, ਹਾਂ ਪੂਰਾ ਭਾਈਚਾਰਾ ਬਣਿਆ ਸੀਗਾ, ਪਰ ਜਦੋਂ ਇਹ ਇੱਥੇ ਤੁਹਾਡੀ ਗਿਣਤੀ ਬਾਹਲੀ ਉਹਨਾਂ ਦੀ ਸੀਗੀ ਮੁਸਲਮਾਨਾਂ ਦੀ, ਹਾਂਜੀ, ਵੀ ਆ ਚਟਾਲੀ ਵਾਲਾ ਵੀ ਅੱਜ ਬੋਦਲਾ, ਹਾਂਜੀ, ਅਤੇ ਚੜ੍ਹਾਂ ਵਾਲੀ ਵਾਲਾ ਹਲਿਆਣਾ ਨਗੇਰੀਆ ਸਾਰਾ ਮੁਸਲਮਾਨਾਂ ਸੀਗਾ, ਗਿਣਤੀ ਮੁਸਲਮਾਨਾਂ ਦੀ ਬਾਹਲੀ ਸੀ ਇੱਥੇ ਆਪਣੇ, ਜਦੋਂ ਰੌਲਾ ਪਿਆ, ਅੱਛਾ ਸਾਡਾ ਪਿੰਡ ਆਪਣਾ ਪਿੰਡ ਇਕੱਠਿਆਂ ਵਾਲੀ ਨਿਕਲ ਕੇ, ਅਤੇ ਸਾਰੇ ਲੋਕ ਜਾਂਦੇ ਰਹੇ ਸੀ ਉੱਥੇ, ਵੀ ਆਪਾਂ ਨੂੰ ਮੁਸਲਮਾਨ ਪੈ ਨਾ ਜਾਣ ਕਿਤੇ, ਅਤੇ ਉਹ ਕੋਈ ਰਿਸ਼ਤੇਦਾਰੀਆਂ ਕੋਈ ਲੱਖੇ ਵਾਲੀ ਜਾਂਦਾ ਰਿਹਾ, ਕੋਈ ਕਿਤੇ ਜਾਂਦਾ ਰਿਹਾ, ਅਸੀਂ ਲੱਖੇ ਵਾਲੀ ਗਏ ਸੀਗੇ, ਅਤੇ ਪਰ ਰੌਲਾ ਕੋਈ ਨਹੀਂ ਪਿਆ ਕਿਸੇ, ਨਾ ਕਿਸੇ ਨੇ ਮਾਰਿਆ, ਨਾ ਕੋਈ ਲੜਾਈ ਹੋਈ, ਨਾ ਬਿਲਕੁਲ ਜਮਾਂ ਕੋਈ ਅਮਨ ਅਮਾਨ ਰਿਹਾ, ਬਸ ਪਿਆਰ ਮੁਹੱਬਤ ਦਾ ਸਬੂਤ ਦਿੱਤਾ ਸੀਗਾ, ਪਿਆਰ ਮੁਹੱਬਤ ਸਬੂਤ ਇਹ ਉਹ ਦੱਸਦੇ ਹੁੰਦੇ ਆ ਬੁੜੇ ਜਿਹੜੇ ਇੱਥੇ ਆਪਣੇ ਰਹਿ ਗਏ ਸੀਗੇ, ਅਤੇ ਮੁਸਲਮਾਨਾਂ ਨੇ ਗੱਡਾ ਠੱਲ ਗਿਆ ਵੀ ਬੰਦੇ 'ਚ ਬੰਦੇ ਆ ਜਿਹੜਾ ਵੀ ਪਿੰਡ 'ਚ ਇੰਨੇ ਬਾਹਲੇ ਬੰਦੇ ਕਿਵੇਂ ਬੈਠੇ ਹੇਠੇ, ਜਿਹੜੇ 5-7 ਬੰਦੇ ਸੀ ਨਾ ਪਿੰਡ, ਜਿਹੜੇ 10-15 ਬੰਦਿਆਂ ਨੇ ਉਹ ਸਾਰੇ ਸੱਤ 'ਚ ਬੈਠੇ ਰਹਿੰਦੇ ਸੀ ਜਾਣ ਕੇ, ਵੀ ਜਿਸ ਦਿਨ ਬੰਦੇ ਪਿੰਡ 'ਚ ਫਿਰਦੇ ਬਹੁਤ ਬੰਦੇ ਇੱਥੇ ਪਿੰਡ 'ਚ, ਉਹ ਇੱਥੋਂ ਨੰਘਾ ਸੀ, ਇੱਥੋਂ ਦੀ ਨੰਘਾ ਸੀ ਬਾਹਲਾ, ਉਹ ਸੜਕ ਘੱਟ ਵਗਦੀ ਸੀ, ਉਹ ਕੱਚੀ ਸੜਕ ਸੀ, ਉਹ ਟਿੱਬੇ ਟੱਬੇ ਸੀ, ਅਤੇ ਇੱਥੋਂ ਨੰਘਦਾ ਸੀ ਬਾਹਲਾ, ਬੈਕ ਨੂੰ ਜਾਂਦੇ ਸੀ, ਬੈਕ ਬੋਦਲਾ ਵੱਜਦਾ ਨਾ, ਬੈਕ ਬੋਦਲਾ ਨਹੀਂ, ਲੋਕ ਨੰਘ ਬੈਕ ਵਾਲਾ ਰਾਹ ਵੱਜਦਾ ਸੀ, ਟੇਸ਼ਨ ਪੱਧਰ ਚੁਣਿਆ ਰਾਹ, ਹੁਣ ਦੂਜੇ ਨਾਲ ਟੇਸ਼ਨ ਵਾਲਾ ਰਾਹ ਵੱਜਣ ਲੈਣ, ਪਹਿਲਾਂ ਬੈਕ ਵਾਲਾ ਰਾਹ ਵੱਜਦੇ, ਬੈਕਾਂ ਨੂੰ ਜਾਂਦੇ ਇੱਥੇ, ਇੱਥੋਂ ਨਿਕਲ ਕੇ ਗਏ ਸੀ ਬੈਕਾਂ ਵੇਚਦੀ ਲੋਕ ਪਾਕਿਸਤਾਨ ਨੂੰ, ਉਰਦੂ ਪੜ੍ਹਾਈ ਸੀਗੀ, ਅਤੇ ਦੂਜੀ ਪੜ੍ਹਦਾ ਸੀ ਮੈਂ, ਅਤੇ 12 ਸਾਲ ਸੀ ਉਦੋਂ ਸਮਝੋ।